स्थान साहिब श्री गुरु ग्रंथ साहब जी की हाजरी साजी निवाजी साध संगत जी वाहिगुरु जी का खालसा वाहिगुरु जी की फतह। जो तो प्रेम खिलन का चाओ सिर तर तली गली मुरियाओ इत मार्ग पैर त्रिज सिर दीज कानन कीज सूरा सो पहचानी है जो लरे दीन के हेत पुरजा पुरजा कट मर कबू हो न छाड़े। बड़े बड़े भागी असी कि उन्हां सिंघा शहीदां दी याद च असी जुड़े हाँ और मेरे वड्डे वीर सरदार कीरा सिंह जी पंजवड़ उन्हां ते बड़ी बख्शिश है कि गुरु साहिबां शहीदां दी कृपा तो बिना हर साल समागम नहीं हो सकता। बंदा सोच सकता है कर नहीं सकता जो उन्हां दी कृपा ना हो। जिहड़ी इह गल कर रहे सी कि असीं लेट हो गए असीं लेट हो गए, मैं कहना धन्नवाद करो सतगुरां दा कि उन्हां सतगुरां दे चरणां च उन्हां शहीदां दी याद च असीं वध तों वध समां बह सके आ। नहीं तो घर के काम कार ते रोज उही करदे आ, कदी मुकदे नहीं। इह उह समां है जिहड़ा जोड़ के असीं उस मालक दे घर च लै के जाणा। यह समय जिस समय ने जो असी शरीर छड़ के उपर जावांगे ना, इस समय करके सानू मान दिता जाएगा कि कोई समा सी सतगुरां दे चरणां दे विच मालक दा नाम जपिया। इस करके एक माफी मंगण दा चीज नहीं हैगी है, इह ते सतगुरां दा शुकराना करन दी चीज है भी तू कोई बहाना बनाया ते मेरा घट एक घंटा वध मिल गया तेरे चरणां च बहण वास्ते। शुकराना है सतगुरु तेरा। मैनू उस महान शहीद बारे बोलन कहा गया जिन्हां बारे मैं सोचता कि शायद असी इन्ने तुच्छ इन्ने छोटे हाँ कि उन्हां दा नाम भी लै लिए ते धन धन हो जाइए। अमर शहीद बाबा दीप सिंह जी, कभी सोच के देखो किन्नी आस्था उन्हां च अपने गुरु बारे, किन्नी भगती है, किन्नी टीक है। 80 साल का बजुर्ग ऐदा तो नहीं कि सिख होर नहीं सी है, ऐदा तो नहीं कि पंजाब च सिख होर नहीं सी वसदे। पर जो ये पता लग्या कि हरिमंदर साहब ते मुगलों ने कब्जा कर लिया, पठाना ने कब्जा कर लिया, तो 80 साल के बजुर्ग नूं ये देख के आवाज मारनी पई कौम नूं भी जागो, खंडा चुकना पिया, देखिया कोई नहीं उठन दिया। मान सी सतगुरां दा लीक खिंचती, इस लीक तो इधर उही आवे जिसनों अपना सिर प्यारा ना होवे। गिनती थोड़ी सी, मुगल फौजां बहुत ज्यादा सीगियां, सौ खा के चले कि मालक उदों तिकर साह नहीं छड़ांगा जदों तिकर तेरा घर आजाद नहीं करा दूंगा। किन्नी भगती है, कि टेक अपने आप ते नहीं हैगी, इस गुरु ते है, उस रब ते है कि तेरी भगती मैं करन दिया। जे मेरे मुंह के अखर निकलेगा तो तू लाज रखेगा, सिर ते तेरा ही है, जबान भी तेरी है, जो तू बोलन दिया तू ही बोलन दिया, मैं नहीं बोलता। जथा लैके चले हाँ, ये गल सिर्फ कहण दी नहीं हैगी, सुनण दी नहीं हैगी, आपां कह लैने आ, सुन लैने आ, महसूस करन दी गल आ। कसी कदी वी शहीदां दी गल करी ते महसूस करके देखो कित्थे पठाणा दी फौज, कित्थे मुगलां दी फौज चढ़दी जवानी दे 8-8 फुट दे जोधे, कित्थे 80 सालां दा बुजुर्ग। एक गल कह छड्डदे आ, महसूस करो जो फौज दिस रही है जी लखां च है तो सिख सैकड़िया च ने। आम बंदे का हौसला ही टुट जाए, पर टीक है गुरुआं दे
कि सिर दे दिता विश्वास नहीं छड़िया। ये कृपान बची है, शीश उतर गया है, सिखा ने याद कराया कि बाबा जी सो खा के चले सो, तो उसे शीश नूं तली दे उपर धर लिया। संसार च कदी होया नहीं है काम कि किसी ने अपना शीश तली ते रख के जाकर लड़ी होवे ते सो पूरी कीती होवे। जो हरिमंदर साहब आजाद हो गया ते उसे खंडे दे नाल शीश रख के अंदर गुरु दे चरणां च भेट करता। अज उते नमस्कार करते हैं असीं बाबा दीप सिंह जी नूं। बड़ा विभागा वा मैं कि मैनूं तकरीबन पिछले महीने ही उस खंडे दे दर्शन करन नूं मिले, उते सोना चढ़न दिया शस्त्रां नूं हरिमंदर साहब दे अंदर, ते बाबा जी दे अंदर लै गए। उते बाबा दीप सिंह जी दा खंडा भी सी, गुरु साहिबां दे भी सी, बाबा विजेंद्र सिंह जी दे सीगे, बहुत सारे शस्त्र पए सन। मैं कहना है कि वाइब्रेशन निकलती है उन्होंने शस्त्रा चो अजे भी, कि हाथ लाने की लोड़ नहीं, जो उन्होंने शस्त्रा से निगाह पै जाती है ना तो शरीर का रोम रोह खड़ा हो जाता। बोले तो इन्नी अंदर पवित्रता आ जाती है, असि उस शस्त्र से निगाह पा के धन हो जाने। शहीद सिंह किन्ने धन सन जिन्होंने शस्त्र चुके ते कौम का मान बताया। जेकर हम असि सोचिए कि बाबा दीप सिंह जी बाबा दीप सिंह बने कि हमने सैनी साहब कह रहे थे कि जेकर सिखी बचानी है तो गुरुद्वारे चाहना है। पर मैं कहना वा कि जेकर सिखी बचानी है तो मान जगाना। बाबा फरीद बाबा फरीद ना बनते जो मां होंगी, शक्कर खोलते खोलते खुदा नाल जोड़ता। मां तो वड्डा इंस्टीट्यूशन नहीं है कोई भी, जे मां चाहेगी तो बच्चा भगत बनेगा, जे मां चाहेगी तो बच्चा इंसान बनेगा, जे मां कही जाए कि कोई होर मेरे बच्चे को अच्छा इंसान बना दे तो कोई नहीं बना सकता। ये मावा ही सन जिन्होंने साखियां सुना सुना के इन्नी भावना अंदर भरती कि साडा सिर जावे तो जावे सिखी सिर ना जावे। ये मां जिन्नी अंदर पाई है गल, ये दादी है मां गुजरी है कि जेडे सत साल ते नौ साल के साहबजादे नूं भेज दिंदी है कला ते दसदी है तू किहदे पोते है, ਤੁਹਾਡਾ ਪਿਓ ਕੌਣ ਹੈ, ਤੁਹਾਡਾ ਦਾਦਾ ਕੌਣ ਹੈ। ਅੱਠ ਅੱਠ ਨੌ ਨੌ ਫੁੱਟ ਦੇ ਮੁਗਲਾਂ ਚ ਜਾ ਕੇ ਖਲੋਂਦੇ ਨੇ ਸੱਤ ਸਾਲ ਦੇ ਨੌ ਸਾਲ ਦੇ ਬੱਚੇ, ਪਰ ਸਿਰ ਨਹੀਂ ਝੁਕਦਾ ਤੇ ਜਕਾਰੇ ਲਾਉਂਦੇ ਹੋਏ ਜਾਂਦੇ ਆ ਤੇ ਨੀਹਾਂ ਚ ਚੜਾਏ ਜਾਂਦੇ ਆ, ਪਰ ਸਿੱਖੀ ਨਹੀਂ ਛੱਡਦੇ। ਇਹ ਸਿੱਖੀ ਮਨ ਦੇ ਅੰਦਰੋਂ ਸੀਗੀ, ਇਹ ਮਾਵਾਂ ਨੇ ਦਾਦੀਆਂ ਨੇ ਭਰੀ ਸੀ, ਉਹ ਕਦੀ ਮੁੱਕੀ ਨਹੀਂ। ਮਾਵਾਂ ਦਾਦੀਆਂ ਦੁਨੀਆਂ ਛੱਡ ਕੇ ਚਲੇ ਗਏ ਆ, ਪਰ ਜਿਹੜਾ ਬੀ ਉਹਨਾਂ ਨੇ ਅੰਦਰ ਪਾਇਆ ਸੀ ਨਾ ਉਹ ਮਨੁੱਖ ਦੇ ਅੰਤ ਤਿਕਰ ਨਾਲ ਰਿਹਾ ਹੋਇਆ। ਤੇ ਮੈਂ ਬੇਨਤੀ ਕਰਾਂਗਾ ਕਿ ਇਹ ਕੱਲੇ ਜਿਹੜੇ ਸ਼ਹੀਦੀ ਸਮਾਗਮ ਨੇ ਅਭੀ ਤਾਂ ਕੁਛ ਨਹੀਂ, ਸਾਨੂੰ ਮਹਾਂਪੁਰਸ਼ ਕਹਿ ਰਹੇ ਸੀ ਤੇ ਮੈਨੂੰ ਸ਼ਰਮ ਆ ਰਹੀ ਸੀ। ਕਿੱਥੇ ਉਹ ਸਿੰਘ ਜਿਹੜੇ ਗੁਰੂ ਨੂੰ ਲੋੜ ਪਈ ਮਿੰਟ ਚ ਘਰ ਛੱਡ ਦਿੰਦੇ ਸੀਗੇ, ਕੋਈ ਨੌਕਰੀ ਨਹੀਂ, ਕੋਈ ਦੁਕਾਨ ਨਹੀਂ, ਕੋਈ ਵਪਾਰ ਨਹੀਂ, ਉਹ ਹੱਡੀ ਨਹੀਂ, ਇਹ ਨਹੀਂ ਪਤਾ ਪਿੱਛੋਂ ਬੱਚੇ ਕੀ ਖਾਣਗੇ ਕੀ ਨਾ ਖਾਣਗੇ, ਪਰ ਇਹ ਪਤਾ ਲੱਗਦਾ ਸੀ ਗੁਰੂ ਨੂੰ ਲੋੜ ਆ ਤੇ ਟੁੱਟ ਪੈਣਾ। ਕਿੱਥੇ ਅਸੀਂ ਹਾਂ, ਸਤਿਗੁਰਾਂ ਨੇ ਸਭ ਕੁਛ ਬਖਸ਼ਿਆ, ਸਭ ਵਪਾਰ ਨੇ, ਨੌਕਰੀਆਂ, ਚੰਗੇ ਕੰਮ ਕਾਜ ਨੇ, ਪਰ ਲੋੜ ਪੈਂਦੀ ਆ ਨਾ ਤੇ ਕੱਢ ਕਰਕੇ ਖਲੋ ਜਾਂਦੀ। ਇਹ ਮਹਾਂਪੁਰਸ਼ ਭਗਵਾਨ ਦੇ ਲਾਇਕ ਨਹੀਂ ਹੈਗੇ, ਅਸੀਂ ਤੇ ਆਮ ਸਿੱਖ ਬਣ ਗਈ, ਇਹ ਬਹੁਤ ਵੱਡੀ ਗੱਲ ਹੈ। ਤੇ ਮੈਂ ਕਹਿ ਰਿਹਾ ਸਾਗਾ ਵੀ ਇਹ ਇਕੱਲੇ ਬਾਬਾ ਦੀਪ ਸਿੰਘ ਜੀ ਨੂੰ ਤੇ ਅਸੀਂ ਯਾਦ ਕਰ ਰਹੇ ਹਾਂ,
ਬਾਬਾ ਸੰਤੋਖ ਸਿੰਘ ਜੀ ਨੂੰ ਵੀ ਯਾਦ ਕਰ ਰਹੇ ਹਾਂ ਔਰ ਉਹਨਾਂ ਨਾਲ ਸੈਂਕੜਾ ਸਿੱਖ ਉਹ ਵੀ ਸ਼ਹੀਦ ਹੋਏ ਜਿਨ੍ਹਾਂ ਦਾ ਨਾਂ ਸਾਨੂੰ ਪਤਾ ਨਹੀਂ ਜਿਨ੍ਹਾਂ ਦੇ ਹੌਸਲੇ ਸਦਕਿਆ ਬਾਬਾ ਜੀ ਉੱਠ ਕੇ ਤੁਰੇ ਜਿਨ੍ਹਾਂ ਨੇ ਲੀਕਾਂ ਪਾਰ ਕੀਤੀਆਂ ਸੀਸ ਦੇ ਤੇ ਆਪਣੇ ਅਸੀਂ ਉਹਨਾਂ ਦਾ ਨਾਂ ਤੇ ਨਹੀਂ ਜਾਣਦੇ ਪਰ ਅਸੀਂ ਉਹਨਾਂ ਤੋਂ ਅਸੀਸਾਂ ਮੰਗਦੇ ਹਾਂ ਸਤਿਗੁਰ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਉਹਨਾਂ ਸਿੰਘਾਂ ਦੀ ਵੀ ਸਾਡੇ ਤੇ ਕਿਰਪਾ ਬਣੀ ਰਹੇ ਤੇ ਮੈਂ ਸੰਗਤ ਵੱਲੋਂ ਮੈਂ ਅਸੀਸਾਂ ਦੇਣਾ ਆਪਣੇ ਵੱਡੇ ਵੀਰ ਸਰਦਾਰ ਹੀਰਾ ਸਿੰਘ ਪੰਜਵੜ ਨੂੰ ਜੋ ਕਿ ਜਦੋਂ ਸ਼ਹੀਦੀ ਸਮਾਗਮ ਹੁੰਦੇ ਆ ਕੋਈ ਵਧਾਈਆਂ ਦੇਣ ਤੇ ਥਾਂ ਨਹੀਂ ਹੈਗੀ ਅੱਜ ਤੇ ਸਾਨੂੰ ਇੰਨਾ ਵੀ ਫਰਕ ਨਹੀਂ ਕਿ ਅਸੀਂ ਦਿਨ ਦਿਹਾੜਾ ਕਿਹੜਾ ਮਨਾਉਂਦੇ ਹਾਂ ਛੋਟੇ ਸਾਹਿਬ ਦੇ ਸ਼ਹੀਦੀ ਗੁਰਪੁਰਬ ਹੁੰਦੇ ਆ ਔਰ ਅਸੀਂ ਮਠਾਈਆਂ ਖਾਂਦੇ ਹਾਂ ਕਾਹਦੀ ਖੁਸ਼ੀ ਹੈ ਤੁਹਾਨੂੰ ਉਹ 7 ਸਾਲ ਤੇ 9 ਸਾਲ ਦੇ ਬੱਚੇ ਨੀਹਾਂ 'ਚ ਚਿਣਾਏ ਗਏ ਤੇ ਖੁਸ਼ੀਆਂ ਮਾਣਦੇ ਹੋ ਜਨਮ ਦਿਨ ਹੈ ਉਹਨਾਂ ਦਾ ਸਾਨੂੰ ਇੰਨਾ ਫਰਕ ਨਹੀਂ ਹੈਗਾ ਪਤਾ ਕਿ ਅੱਜ ਦਿਨ ਕੀ ਹੈ ਅਸੀਂ ਵਧਾਈਆਂ ਦੇਣ ਲੱਗ ਜਾਂਦੇ ਹਾਂ ਜਕਾਰੇ ਲਾਉਣ ਲੱਗ ਜਾਂਦੇ ਹਾਂ ਖੁਸ਼ੀਆਂ ਮਨਾਉਣੀਆਂ ਸਾਨੂੰ ਫਰਕ ਨਹੀਂ ਪਤਾ ਸਾਡੀ ਖੁਸ਼ੀਆਂ ਨੇ ਤਿੱਕਰ ਵੀ ਖਾਣ ਤੇ ਪਦਾਰਥ ਸਾਨੂੰ ਮਿਲਦੇ ਨੇ ਆਨੰਦ ਹੋ ਗਿਆ ਸਾਡੇ ਸਾਰੇ ਗੁਰਪੁਰਬ ਸਾਰੇ ਸਮਾਗਮ ਇੱਥੇ ਤਿੱਕਰ ਸੀਮਿਤ ਰਹਿ ਗਏ ਨੇ ਕਿ ਵਧੀਆ ਤੋਂ ਵਧੀਆ ਲੰਗਰ ਖਾਣੇ ਅਸੀਂ ਤੇ ਮੈਂ ਕਹਿੰਦਾ ਆਪਣੇ ਅੰਦਰ ਝਾਤੀ ਮਾਰੀਏ ਇੱਕ ਸਿੱਖ ਨੂੰ ਜਗਾਈਏ ਦਿਨ ਮਹਿਸੂਸ ਕਰੀਏ ਉਸੀ ਸਾਲ ਦੇ ਬਜ਼ੁਰਗ ਦੀ ਭਾਵਨਾ ਜਿਹੜਾ ਜਦੋਂ ਤੁਰ ਕੇ ਗਿਆ ਨਾ ਗੁਰੂ ਦੀ ਟੇਕ ਰੱਖ ਕੇ ਤੇ ਹਰਿਮੰਦਰ ਸਾਹਿਬ ਨੂੰ ਫਿਰ ਆਜ਼ਾਦ ਕਰਾ ਕੇ ਸਾਹ ਛੱਡਿਆ ਉਹਨੇ ਬਹੁਤ ਵੱਡੀ ਤਾਕਤ ਹੈ ਅੱਜ ਦਾ ਦਿਨ ਉਹਨਾਂ ਨੂੰ ਯਾਦ ਕਰਦੇ ਹਾਂ ਗੁਰੂ ਸਾਹਿਬਾਂ ਦੀ ਹਾਜ਼ਰੀ 'ਚ ਬਹਿ ਕੇ ਝੋਲੀਆਂ ਭਰੋ ਝੋਲੀਆਂ ਅੱਡੋ ਮੰਗੋ ਦੁਨਿਆਵੀ ਪਦਾਰਥ ਤੇ ਮੰਗੋ ਹੀ ਨਾਲ ਇਹ ਵੀ ਮੰਗੋ ਕਿ ਜਿੰਨੀ ਕੁ ਸਿੱਖੀ ਤੁਸੀਂ ਕਮਾਈ ਹੈ ਨਾ ਉਹਦਾ ਤਿਣਕਾ ਕੁਛ ਸਾਡੀ ਵੀ ਝੋਲੀ 'ਚ ਪਾ ਦਿਓ ਕਿਤੇ ਉਹਦਾ ਇੱਕ ਕਿਣਕਾ ਵੀ ਸਾਡੀ ਝੋਲੀ 'ਚ ਪੈ ਗਿਆ ਹਾਂ ਤੇ ਸਾਡੀ ਜ਼ਿੰਦਗੀ ਪੂਰੀ ਹੋ ਜਾਣੀ ਤੇ ਮੇਰੀ ਬੇਨਤੀ ਹੈ ਕਿ ਸ਼ਹੀਦੀ ਸਮਾਗਮਾਂ ਨੂੰ ਅਸੀਂ ਸ਼ਰਧਾ ਪੂਰਵਕ ਮਨਾਉਣਾ ਹੈ ਭਾਵਨਾ ਨਾਲ ਮਨਾਉਣਾ ਹੈ ਇਹ ਕੋਈ ਮੇਲੇ ਨਹੀਂ ਹੈਗੇ ਇਹ ਕੋਈ ਖੁਸ਼ੀਆਂ ਨਹੀਂ ਹੈਗੀਆਂ ਇਹ ਅਸੀਂ ਉਹਨਾਂ ਨੂੰ ਚੇਤੇ ਕਰਦੇ ਹਾਂ ਕਿ ਜਿਹੜੇ ਕਿੱਥੋਂ ਨੰਗੇ ਪੈਰੀ ਤੁਰ ਕੇ ਗਏ ਹੋਣਗੇ ਫਿਰ ਉਹਨਾਂ ਸਿੱਖਾਂ ਦੇ ਪੈਰਾਂ 'ਚ ਜੁੱਤੀਆਂ ਵੀ ਹੋਣਗੀਆਂ ਕਿ ਨਹੀਂ ਹੋਣਗੀਆਂ ਸ਼ਸਤਰ ਵੀ ਪਤਾ ਨਹੀਂ ਕਿੱਥੋਂ ਬਣਾਏ ਹੋਣਗੇ ਪਰ ਜਦੋਂ ਉੱਠ ਕੇ ਗਏ ਨੇ ਨਾ ਤੇ ਫਿਰ ਫਤਿਹ ਕਰਕੇ ਵਾਪਸ ਹੁੰਦੇ ਸਤਿਗੁਰਾਂ ਅੱਗੇ ਵੀ ਅਰਦਾਸ ਕਰਦਾ ਵੀ ਸਤਿਗੁਰ ਸੱਚੇ ਪਾਤਸ਼ਾਹ ਜਿਹੜੀ ਜਿਹੜੀ ਸੰਗਤ ਉਹਨਾਂ ਸ਼ਹੀਦਾਂ ਦੀ ਯਾਦ 'ਚ ਉੱਠ ਕੇ ਆਈ ਹੈ ਨਾਮ ਸਿਮਰਨ ਕੀਤੇ ਆ ਸਾਰਿਆਂ ਦੀ ਮੁਰਾਦਾਂ ਪੂਰੀਆਂ ਕਰਨਾ ਸਾਰਿਆਂ ਦੀ ਝੋਲੀਆਂ ਭਰਨਾ ਉਹਨੇ ਮੇਰੇ ਮਿੱਤਰ ਵੀ ਹੈ ਵੀਰ ਵੀ ਹੈ ਅਨਿਲ ਭਾਰਦਵਾਜ ਜੀ ਆਏ ਸੀ ਮੇਰੀ ਡਿਊਟੀ ਲਾ ਕੇ ਕਿ ਮੇਰੇ ਨੂੰ ਸੰਗਤ ਨੂੰ ਬੇਨਤੀ ਕਰ ਦਿਓ ਮਾਫ਼ੀ ਮੰਗ ਲਿਓ ਕਿ ਕੋਈ ਡੈਥ ਹੋ ਗਈ ਹੈ ਮੈਂ ਉੱਥੇ ਜਾਣਾ ਅਤੇ ਮੈਂ ਰੁਕ ਨਹੀਂ ਸਕਦਾ ਇਸ ਤੋਂ ਇਲਾਵਾ ਭਸੀਨ ਸਾਹਿਬ ਜੇਤਲੀ ਸਾਹਿਬ ਹੋਰ ਵੀ ਬਹੁਤ ਸੰਗਤਾਂ ਆਈਆਂ ਹੋਈਆਂ ਦੀਪਰਾਜ ਅਰੋੜਾ ਜੀ ਮੈਂ ਨਾਂ ਨਹੀਂ ਲੈ ਸਕਦਾ ਕਿਉਂਕਿ ਕਈ ਵਾਰੀ ਅਸੀਂ ਚਮਨ ਲਾਲ ਜੀ ਅਸੀਂ ਰਾਜਨੀਤਿਕ ਪ੍ਰੋਗਰਾਮ ਬਣਾ ਦਿੰਦੇ ਹਾਂ ਨਾਂ ਲਈਏ ਤਾਂ ਮਾੜਾ ਲੈ ਲਈਏ ਤਾਂ ਮਾੜਾ ਅਤੇ ਸ਼ਹੀਦੀ ਸਮਾਗਮ ਨੇ ਮਹਾਂਪੁਰਸ਼ਾਂ ਦੀ ਦੇਣ ਨੇ ਇੱਕ ਵਾਰੀ ਫਿਰ ਉਹਨਾਂ ਨੂੰ ਚੇਤੇ ਕਰੀਏ ਔਰ ਅੱਖਾਂ ਬੰਦ ਕਰਕੇ 5 ਵਾਰੀ ਮੂਲ ਮੰਤਰ ਦਾ ਪਾਠ ਕਰੀਏ ਆਪਣਾ ਵੀ ਯੋਗਦਾਨ ਪਾਈਏ ਇਹ ਮੂਲ ਮੰਤਰ ਕੋਈ ਛੋਟੀ ਚੀਜ਼ ਨਹੀਂ ਹੈਗੀ ਇਹ ਬੀਜ ਮੰਤਰ ਆ ਬੀਜ ਉਹ ਜਿਹਦੇ ਤੋਂ ਸਭ ਕੁਛ ਪੈਦਾ ਹੋਇਆ ਅਕਾਲ ਪੁਰਖ ਜਦੋਂ ਸਤਿਗੁਰੂ ਬੇਈ ਨਦੀ 'ਚ ਗਏ ਨਾ ਜਦੋਂ ਅਕਾਲ ਪੁਰਖ ਨੂੰ ਮਿਲ ਕੇ ਬਾਹਰ ਆਏ ਤੇ ਕਹਿੰਦੇ ਕਮਲਿਆਂ ਵਾਂਗੂ ਇੱਧਰ ਉੱਧਰ ਭੱਜਦੇ ਸਨ ਗੱਲ ਨਹੀਂ ਸੀ ਕਰਦੇ ਕਿਸੇ ਨਾਲ ਤੇ ਗੱਲ ਇੱਕੋ ਹੀ ਕਰਦੇ ਸਨ ਨਾ ਮੈਂ ਹਿੰਦੂ ਨਾ ਮੁਸਲਮਾਨ ਕਿਉਂਕਿ ਵੇਖ ਆਏ ਸਨ ਵੀ ਇਹ ਧਰਮ ਅਸੀਂ ਬਣਾਤੇ ਨੇ ਮਾਲਕ ਨੇ ਤੇ ਇਨਸਾਨ ਬਣਾਇਆ ਮਹਿਸੂਸ ਕਰਕੇ ਆਏ ਸਨ ਜਿਹੜਾ ਅਕਾਲ ਪੁਰਖ ਨੇ ਸਤਿਗੁਰਾਂ ਨੂੰ ਦੇਖ ਕੇ ਭੇਜਿਆ ਨਾ ਉਹ ਮੂਲ ਮੰਤਰ ਦੇਖ ਕੇ ਭੇਜਿਆ ਤੇ ਮੰਤਰ ਉਹ ਹੁੰਦਾ ਜਿਹਨੂੰ ਜੇ ਤੁਸੀਂ ਬਾਰ ਬਾਰ ਪੜ੍ਹੀਏ ਨਾ ਤੇ ਕਹਿੰਦੇ ਉਹ ਵੀ ਬਸ 'ਚ ਹੋ ਜਾਂਦਾ ਅਕਾਲ ਪੁਰਖ ਪਰ ਮੂਲ ਮੰਤਰ ਅਸੀਂ ਕਦੇ ਪੜ੍ਹਦੇ ਨਹੀਂ ਤੇ ਉਹ ਉਹਨਾਂ ਸ਼ਹੀਦਾਂ ਦੀ ਯਾਦ ਸਿਰਫ 5 ਵਾਰੀ ਭਾਵਨਾ ਨਾਲ ਪੂਰੀ ਸ਼ਰਧਾ ਨਾਲ ਅਸੀਂ ਮੂਲ ਮੰਤਰ ਦਾ ਜਾਪ ਕਰਨਾ ਫਿਰ ਨਜ਼ਰ ਛਕਾਂਗੇ ਇੱਕ ਓਅੰਕਾਰ ਸਤਨਾਮ ਕ
नाम करता पुरख निर्मल।